ਪੰਜਾਬ ਦੇ ਵਕੀਲਾਂ ਦੀ ਜਾਨ ਤੇ ਬਣੀ ਹੋਈ ਹੈ। ਪੰਜਾਬ ਦੇ ਵਕੀਲ ਜੋ ਕਾਲਾ ਲਿਬਾਸ ਪਾ ਕੇ ਅਦਾਲਤਾਂ ਦੇ ਵਿੱਚ ਲੋਕਾਂ ਨੂੰ ਇਨਸਾਫ ਦਿਵਾਉਂਦੇ ਨੇ, ਉਹਨਾਂ ਤੇ ਸ਼ੂਟਰ ਹਮਲਾ ਕਰਦੇ ਪਏ ਹੈ ਔਰ ਇਹ ਬੇहद ਸ਼ਰਮਨਾਕ ਹੈ। ਜਲੰਧਰ ਦੇ ਮਾਡਲ ਟਾਊਨ ਦੀ ਜਿਮ ਦੇ ਵਿੱਚ ਵਰਕਆਊਟ ਕਰਨ ਤੋਂ ਬਾਅਦ ਪੌੜੀਆਂ ਉਤਰ ਕੇ ਜੋ ਵਕੀਲ ਸਿਮਰਨਜੀਤ ਸਿੰਘ ਆਪਣੀ ਗੱਡੀ ਫੋਰਚੂਨਰ ਦੇ ਵਿੱਚ ਬੈਠਣ ਜਾ ਰਿਹਾ ਸੀਗਾ, ਉਸ ਤੇ ਇੱਕ ਸ਼ੂਟਰ ਆਪਣੇ ਪਿਸਟਲ ਦੇ ਨਾਲ ਹਮਲਾ ਕਰ ਦਿੰਦਾ ਹੈ। ਲੇਕਿਨ ਸਿਮਰਨਜੀਤ ਸਿੰਘ ਵਕੀਲ ਦਾ ਮੁਕੱਦਰ ਕਿਸਮਤ ਸਾਥ ਦਿੰਦੀ ਹੈ ਔਰ ਉਹ ਆਪਣੀ ਪ੍ਰੈਜ਼ੈਂਸ ਆਫ ਮਾਈਂਡ ਦੇ ਨਾਲ ਪਿੱਛੇ ਨੂੰ ਭੱਜਦਾ ਹੈ। ਲੇਕਿਨ ਜੋ ਉਹ ਸ਼ੂਟਰ ਸੀ ਪੂਰੀ ਤਿਆਰੀ ਦੇ ਨਾਲ ਆਇਆ ਹੋਇਆ ਸੀ। ਸ਼ੂਟਰ ਨੇ ਲਗਾਤਾਰ ਫਾਇਰਿੰਗ ਕੀਤੀ, 2 ਤੋਂ 3 ਰਾਉਂਡ ਫਾਇਰ ਹੋਏ ਮੌਕੇ ਤੇ, ਲੇਕਿਨ ਸਿਮਰਨਜੀਤ ਸਿੰਘ ਜਿਮ ਦੇ ਠੀਕ ਬਾਹਰ ਡਿੱਗ ਜਾਂਦੇ ਆ। ਲੇਕਿਨ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਨਜ਼ਰ ਉਸ ਸ਼ੂਟਰ ਦੇ ਪਿਸਟਲ ਤੇ ਪੈਂਦੀ ਹੈ ਤਾਂ ਉਹ ਪਿਸਟਲ ਜਾਮ ਹੋ ਜਾਂਦਾ, ਫਸ ਜਾਂਦਾ, ਅੜ ਜਾਂਦਾ। ਇੰਨੀ ਹੀ ਦੇਰ ਹੁੰਦੀ ਹੈ ਔਰ ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕਰਦੇ ਆ। ਦੁਬਾਰਾ ਸਿਮਰਨਜੀਤ ਸਿੰਘ ਜੋ ਕਿ ਵਕੀਲ ਨੇ ਪੇਸ਼ੇ ਤੋਂ, ਪੌੜੀਆਂ ਚੜ੍ਹ ਕੇ ਜਿਮ ਵੱਲ ਭੱਜਦੇ ਆ। ਖੁਸ਼ਕਿਸਮਤੀ ਇਹ ਰਹੀ ਔਰ ਮੁਕੱਦਰ ਨੇ ਸਾਥ ਸਿਮਰਨਜੀਤ ਸਿੰਘ ਦਾ ਇਸ ਕਰਕੇ ਦਿੱਤਾ ਕਿ ਜਿੰਨੇ ਵੀ ਰਾਉਂਡ ਫਾਇਰ ਮੌਕੇ ਤੇ ਉਸ ਸ਼ੂਟਰ ਨੇ ਕੀਤੇ ਉਹ ਮਿਸ ਹੋ ਗਏ ਔਰ ਸਿਮਰਨਜੀਤ ਸਿੰਘ ਵਾਲ-ਵਾਲ ਬਚ ਗਏ। ਸਿਮਰਨਜੀਤ ਸਿੰਘ ਨੂੰ ਮਾਰਨ ਦੇ ਇਰਾਦੇ ਨਾਲ ਇਹ ਸ਼ੂਟਰ ਆਏ ਸੀ। ਲੇਕਿਨ ਇੱਥੇ ਸ਼ਰਮਨਾਕ ਜਿਹੜੀ ਗੱਲ ਹੈ ਉਹ ਇਹ ਹੈ ਕਿ ਜਲੰਧਰ ਦੀ ਪੁਲਿਸ ਔਰ ਜਲੰਧਰ ਦੇ ਕਮਿਸ਼ਨਰੇਟ, ਉਹਨਾਂ ਨੂੰ ਇੱਕ ਸਟਰੋਂਗ ਇਨਪੁਟ, ਇੱਕ ਸਟਰੋਂਗ ਇੰਟੈਲੀਜੈਂਸ ਅੱਜ ਤੋਂ ਕੁਝ ਸਮਾਂ ਪਹਿਲਾਂ ਮਿਲ ਚੁੱਕੀ ਸੀ। ਉਸ ਦੇ ਵਿੱਚ ਖਾਸ ਤੌਰ ਤੇ ਇੱਕ ਸ਼ੂਟਰ ਜੋ ਐਨਕਾਊਂਟਰ ਦੇ ਵਿੱਚ ਉਹਨਾਂ ਨੇ ਗ੍ਰਿਫਤਾਰ ਕੀਤਾ ਸੀ, ਉਸ ਨੇ ਇਹ ਇਨਪੁਟ ਦਿੱਤੀ ਸੀ ਕਿ ਉਹ 2 ਲੱਖ ਰੁਪਏ ਦੀ ਸੁਪਾਰੀ ਲੈ ਕੇ ਜਲੰਧਰ ਦੇ ਵਿੱਚ ਇੱਕ ਵਕੀਲ ਦਾ ਕਤਲ ਕਰਨ ਦੇ ਲਈ ਆਇਆ। ਇਸ ਬਾਰੇ ਪੂਰੀ ਡਿਟੇਲ ਤੁਸੀਂ ਹੁਣ ਸੁਣੋਗੇ ਅਗਲੀ ਰਿਪੋਰਟ ਦੇ ਵਿੱਚ। ਕੁਝ ਦਿਨ ਪਹਿਲਾਂ ਭਾਸਕਰ 'ਚ ਛਪੀ ਇਸ ਰਿਪੋਰਟ ਮੁਤਾਬਕ ਵਕੀਲ ਸਿਮਰਨਜੀਤ ਸਿੰਘ ਨੂੰ ਜਿਮ ਦੇ ਬਾਹਰ ਮਾਰਨ ਦੀ ਤਿਆਰੀ ਸੀ ਤੇ ਜਿਸ ਸ਼ੂਟਰ ਨੇ ਸਿਮਰਨਜੀਤ ਦਾ ਕਤਲ ਕਰਨਾ ਸੀ, ਉਸ ਨੂੰ ਡੰਕੀ ਦੇ ਜ਼ਰੀਏ ਅਮਰੀਕਾ ਭਜਾਉਣ ਲਈ ਵੀ ਗੈਂਗਸਟਰਾਂ ਨੇ ਪਲੈਨਿੰਗ ਕੀਤੀ ਹੋਈ ਸੀ। ਇਹ ਸਾਰੀ ਜਾਣਕਾਰੀ ਸਾਜਨ ਨਈਅਰ ਨਾਮ ਦੇ ਸ਼ੂਟਰ ਨੇ ਪੁਲਿਸ ਨੂੰ ਰਿਮਾਂਡ ਦੌਰਾਨ ਦੱਸੀ ਸੀ। ਸਾਜਨ ਸ਼ੂਟਰ ਨੂੰ ਪੁਲਿਸ ਨੇ ਪਿੰਡ ਅਮਾਨਤਪੁਰ 'ਚ ਐਨਕਾਊਂਟਰ ਦੌਰਾਨ ਫੜਿਆ ਸੀ। ਸਾਜਨ ਨੇ ਪੁਲਿਸ ਨੂੰ ਦੱਸਿਆ ਸੀ ਕਿ ਸਿਮਰਨਜੀਤ ਸਿੰਘ ਨੂੰ ਮਾਰਨ ਲਈ ਸੁਪਾਰੀ ਅਮਰੀਕਾ ਤੋਂ ਖੱਤਰੀ ਗੈਂਗ ਨੇ ਦਿੱਤੀ ਸੀ। ਵਕੀਲ ਸਿਮਰਨਜੀਤ ਸਿੰਘ ਨੂੰ ਮਾਰਨ ਤੋਂ ਬਾਅਦ ਸਾਜਨ ਨੂੰ 2 ਲੱਖ ਰੁਪਈਆ ਤੇ ਉਸ ਦੇ ਨਾਲ ਅਮਰੀਕਾ ਡੰਕੀ ਦੇ ਰਸਤੇ ਬੁਲਾਇਆ ਜਾਣਾ ਸੀ। ਸਾਜਨ ਨੂੰ ਪੁਲਿਸ ਨਾਕਾਬੰਦੀ ਦੌਰਾਨ ਸਵੇਰੇ 5:30 ਤੇ CIA ਸਟਾਫ ਨੇ ਇੱਕ ਐਨਕਾਊਂਟਰ ਦੌਰਾਨ ਕਾਬੂ ਕੀਤਾ ਸੀ। ਸਾਜਨ ਦੇ ਨਾਲ ਯੋਗੀ ਨਾਮ ਦਾ ਸ਼ੂਟਰ ਫਿਰੋਜ਼ਪੁਰ ਜੇਲ੍ਹ 'ਚ ਬੰਦ ਸੀ ਜੋ ਕਿ ਅਮਰੀਕਾ ਜਾ ਚੁੱਕਿਆ। ਯੋਗੀ ਨੇ ਸਾਜਨ ਨੂੰ ਫੋਨ ਲਾ ਕੇ ਕਿਹਾ ਕਿ ਉਹ ਸੋਨੂ ਖੱਤਰੀ ਦਾ ਕਰੀਬੀ ਹੈ ਤੇ ਖੱਤਰੀ ਗੈਂਗ ਨੇ ਯੋਗੀ ਨੂੰ ਵਕੀਲ ਮਾਰਨ ਲਈ ਅਸਾਈਨਮੈਂਟ ਦਿੱਤੀ ਹੈ। ਸਾਜਨ ਨੇ ਅੱਗੋਂ ਯੋਗੀ ਨੂੰ ਕਿਹਾ ਕਿ ਵਕੀਲ ਮਾਰਨ ਨਾਲ ਵੱਡਾ ਵਿਵਾਦ ਖੜਾ ਹੋ ਜਾਏਗਾ। ਯੋਗੀ ਨੇ ਫਿਰ ਸਾਜਨ ਨੂੰ ਕਿਹਾ ਕਿ ਇਹ ਇੱਕ ਆਮ ਜਿਹਾ ਵਕੀਲ ਹੈ ਤੇ ਲੋਕਾਂ ਨੂੰ ਪਰੇਸ਼ਾਨ ਕਰਦਾ ਹੈ। ਇਸ ਤੋਂ ਬਾਅਦ ਸਾਜਨ ਨੇ ਕਿਹਾ ਕਿ ਟਰੰਪ ਤਾਂ ਸਖਤ ਹੁੰਦਾ ਪਿਆ, ਫਿਰ ਉਹ ਅਮਰੀਕਾ ਕਿਵੇਂ ਪਹੁੰਚੇਗਾ। ਜਿਸ ਤੋਂ ਬਾਅਦ ਯੋਗੀ ਨੇ ਕਿਹਾ ਕਿ ਤੂੰ ਚਿੰਤਾ ਨਾ ਕਰ, ਜਿਸ ਤਰ੍ਹਾਂ ਅਸੀਂ ਬਾਹਰ ਰਹਿ ਰਹੇ ਹਾਂ ਠੀਕ ਉਸੇ ਤਰ੍ਹਾਂ ਤੂੰ ਵੀ ਆ ਜਾਏਗਾ। ਸਾਜਨ ਨੂੰ ਵਕੀਲ ਦੀ ਫੋਟੋ ਦੇ ਨਾਲ ਵਕੀਲ ਦੀ ਫੋਰਚੂਨਰ ਗੱਡੀ ਦਾ ਨੰਬਰ ਦੱਸਿਆ ਗਿਆ। ਵਕੀਲ ਕਿਸ ਵਕਤ ਜਿਮ ਜਾਂਦਾ ਉਸ ਬਾਰੇ ਜਾਣਕਾਰੀ ਦਿੱਤੀ ਗਈ। ਪਿੰਡ ਅਲੀਪੁਰ ਤੋਂ ਸਾਜਨ ਨੂੰ ਹਥਿਆਰ ਦੇ ਨਾਲ 10 ਗੋਲੀਆਂ ਦਿੱਤੀਆਂ ਗਈਆਂ। ਯੋਗੀ ਨੇ ਸਾਜਨ ਨੂੰ ਸੌਰਵ ਦਾ ਨੰਬਰ ਦਿੱਤਾ ਤੇ ਕਿਹਾ ਕਿ ਇਹ ਇਸ ਨੂੰ ਹੋਰ ਗੋਲੀਆਂ ਦਵਾ ਦੇਗਾ। ਇਸ ਤੋਂ ਬਾਅਦ ਇੱਕ ਹੋਰ ਬੰਦੇ ਨੇ ਅਰਬਨ ਸਟੇਟ ਫੇਜ਼ 2 ਦੇ ਬਾਜ਼ਾਰ 'ਚ ਸਾਜਨ ਨੂੰ ਹਥਿਆਰ ਤੇ ਪੈਸੇ ਵੀ ਦੇ ਕੇ ਜਾਣੇ ਸੀ। ਪਾਰਕਿੰਗ ਦੇ ਵਿੱਚ ਇੱਕ ਮੁੰਡਾ ਸਾਜਨ ਨੂੰ ਇੱਕ ਝੋਲਾ ਫੜਾ ਕੇ ਜਾਂਦਾ ਜਿਸ ਦੇ ਵਿੱਚ 2 ਪਿਸਟਲ ਤੇ 10,000 ਰੁਪਏ ਹੁੰਦੇ ਨੇ ਤੇ ਨਾਲ 20 ਗੋਲੀਆਂ ਵੀ ਹੁੰਦੀਆਂ ਨੇ। ਸਾਜਨ ਨੇ ਆਕਾਸ਼ ਫੌਜੀ ਦੇ ਨਾਲ ਰਲ ਕੇ ਵਕੀਲ ਸਿਮਰਨਜੀਤ ਦੀ ਰੇਕੀ ਵੀ ਕੀਤੀ। ਸੋ ਦੋਸਤੋ, ਤੁਸੀਂ ਸੁਣਿਆ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਇੱਕ ਅਖਬਾਰ ਦੇ ਵਿੱਚ ਇਹ ਰਿਪੋਰਟ ਛਪ ਚੁੱਕੀ ਸੀ ਔਰ ਇਹ ਸਟਰੋਂਗ ਇਨਪੁਟ ਸੀ, ਸਟਰੋਂਗ ਇੰਟੈਲੀਜੈਂਸ ਸੀ ਕਿ ਸਿਮਰਨਜੀਤ ਸਿੰਘ ਦਾ ਕਤਲ ਕਰਨ ਦੇ ਲਈ ਸ਼ੂਟਰ ਹਾਇਰ ਕਰ ਲਿੱਤੇ ਗਏ ਨੇ। ਬਾਵਜੂਦ ਇਸ ਦੇ ਉੱਥੋਂ ਦੀ ਪੁਲਿਸ ਜਲੰਧਰ ਦੀ, ਉਸ ਨੇ ਕੋਈ ਇਹੋ ਜਿਹਾ ਕਦਮ ਨਹੀਂ ਚੁੱਕਿਆ ਜਿਸ ਦੇ ਨਾਲ ਉਹਨਾਂ ਨੂੰ ਸੁਰੱਖਿਆ ਮੁਹੱਈਆ ਕਰਵਾਈ ਜਾਂਦੀ ਜਾਂ ਉਹਨਾਂ ਨੂੰ ਗਨਮੈਨ ਦਿੱਤੇ ਜਾਂਦੇ। ਸਿਮਰਨਜੀਤ ਸਿੰਘ ਦਾ ਕਹਿਣਾ, ਉਹਨਾਂ ਨੇ ਸਾਨੂੰ ਦੱਸਿਆ ਕਿ ਉਹ ਲਗਾਤਾਰ ਪੁਲਿਸ ਦੇ ਗੇੜੇ ਤੇ ਗੇੜੇ ਲਾਉਂਦੇ ਰਹੇ, ਲੇਕਿਨ ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਰਿਸਪੌਂਸ ਨਹੀਂ ਮਿਲਿਆ, ਟਾਲ ਮਟੋਲ ਕੀਤੀ ਗਈ। ਲੇਕਿਨ ਅੱਜ ਸਿਮਰਨਜੀਤ ਸਿੰਘ ਦੇ ਉੱਤੇ ਜਿਸ ਤਰੀਕੇ ਦੇ ਨਾਲ ਵਾਰ ਹੋਇਆ,
ਜਿਸ ਤਰੀਕੇ ਦੇ ਨਾਲ ਸ਼ੂਟਰ ਪੂਰੀ ਤਿਆਰੀ ਦੇ ਨਾਲ ਆਏ ਸੀ ਔਰ ਉਹ ਸ਼ੂਟਰ ਪੌੜੀਆਂ ਚੜ੍ਹ ਕੇ ਪਿੱਛਾ ਕਰਦਾ ਹੈ ਔਰ ਉਹਦਾ ਪੂਰਾ ਇਰਾਦਾ ਸੀ ਕਿ ਉਹ ਸਿਮਰਨਜੀਤ ਸਿੰਘ ਨੂੰ ਮੌਕੇ ਤੇ ਮਾਰ ਦਿੰਦਾ। ਇਸ ਤੋਂ ਬਾਅਦ ਪੰਜਾਬ ਦੇ ਵਿੱਚ ਵਕੀਲਾਂ ਦੇ ਲਈ ਇਹ ਵੱਡਾ ਸਵਾਲ ਹੈ ਕਿ ਕੀ ਉਹ ਸੁਰੱਖਿਅਤ ਹੈ, ਕੀ ਉਹ ਸੇਫ ਹਨ, ਕਿਉਂਕਿ ਵੱਡੇ ਵੱਡੇ ਵਕੀਲ ਅਕਸਰ ਗੈਂਗਸਟਰਾਂ ਦੇ ਵੀ ਕੇਸ ਲੜਦੇ ਆ ਔਰ ਆਮ ਲੋਕਾਂ ਦੇ ਵੀ ਕੇਸ ਲੜਦੇ ਆ। ਲੇਕਿਨ ਇਸ ਤਰੀਕੇ ਦੇ ਨਾਲ ਜੇ ਵਕੀਲਾਂ ਦੇ ਉੱਤੇ ਹਮਲਾ ਹੋਣ ਲੱਗ ਪਿਆ ਤੇ ਇਸ ਪੰਜਾਬ ਦੀ ਧਰਤੀ ਦੇ ਵਿੱਚ ਜੇ ਸੁਰੱਖਿਅਤ ਹੈ ਤੇ ਕੌਣ ਹੈ। ਕੈਮਰੇ ਦੇ ਪਿੱਛੇ ਮੇਰਾ ਸਾਥ ਦੇ ਰਹੇ ਸੀਗੇ ਰਮਨੀਤ, ਮੈਂ ਲੰਕੇਸ਼ ਤ੍ਰਿਖਾ, ਐਡਰੈਸ ਦੇ ਲਈ।